ਲਓ ਵੀ ਜੀ ਆਇਆਂ ਨੂੰ ਕਿੱਦਾਂ ਸਾਰੀ ਸੰਗਤ ਉਮੀਦ ਕਰਨੇ ਆ ਵਧੀਆ ਹੋ ਕੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਹੱਸਦੇ ਰਹੋ ਵਸਦੇ ਰਹੋ ਪਰ ਅੱਜ ਦਾ ਜਿਹੜਾ ਵੀਡੀਓ ਹੈ ਆਪਣੇ ਕੋਲ ਨਿਸ਼ੂ ਦੇਸ਼ਵਾਲ ਲਾਸਟ ਵੀਡੀਓ ਅੱਛਾ ਇਹ ਉਹਨਾਂ ਦਾ ਮਤਲਬ ਆਖਰੀ ਵੀਡੀਓ ਹੈ ਇਹ ਟਰੈਕਟਰ ਦੇ ਸਟੰਟ ਕਰਦੇ ਹੁੰਦੇ ਸਨ ਔਰ ਸਾਡੇ ਤੇ ਇੱਥੇ ਸਾਨੂੰ ਨਹੀਂ ਪਤਾ ਸਾਡੇ ਜਵਾਕਾਂ ਨੂੰ ਪਤਾ ਸਾਡੇ ਜਵਾਕਾਂ ਨੂੰ ਸਾਰਾ ਪਤਾ ਹੈ ਹਾਂ ਉਹ ਫੈਨ ਨੇ ਸਰ ਉਹਨਾਂ ਦੀ ਇੱਕ ਇੱਕ ਵੀਡੀਓ ਵੇਖੀ ਹੋਈ ਉਹਨਾਂ ਨੇ ਕੈਸੀ ਗੱਲ ਹੈ ਅਸੀਂ ਪਹਿਲੇ ਦਿਨ ਵੀਡੀਓ ਇਥੋਂ ਵੇਖ ਕੇ ਅਸੀਂ ਉਹਨਾਂ ਨੇ ਕਿਹਾ ਬਾਬਾ ਜੀ ਆ ਤੇ ਵੀਡੀਓ ਵੇਖੀ ਇਹਨਾਂ ਦੀ ਤਾਂ ਮਤਲਬ ਇਹਦੇ ਮਰ ਗਏ ਮਤਲਬ ਇਹਨਾਂ ਦੀ ਡੈਥ ਹੋ ਗਈ ਆ ਦੱਸ ਦੇ ਸਾਨੂੰ ਪਤਾ ਨਹੀਂਗਾ ਅਸੀਂ ਵੀਡੀਓ ਵੇਖ ਕੇ ਗਏ ਕਿ ਕਿੱਡਾ ਮੁੰਡਾ ਸਟੰਟ ਕਰਦਾ ਵੇਖੋ ਜੀ ਮੇਰਾ ਉਸ ਟਾਈਮ ਮੇਰੀ ਰਿਐਕਸ਼ਨ ਸੀ ਮੈਂ ਕਿਹਾ ਤੁਹਾਨੂੰ ਇਹਨਾਂ ਦਾ ਵੀ ਪਤਾ ਵਾ ਤੁਹਾਨੂੰ ਤੇ ਸਾਨੂੰ ਸੋਸ਼ਲ ਮੀਡੀਆ ਤੇ ਨਿਆਣੇ ਬਹੁਤੇ ਐਕਟਿਵ ਨਿਆਣੇ ਨੇ ਭਾਈ ਉਹਨਾਂ ਨੂੰ ਬਹੁਤਾ ਪਤਾ ਹੈ ਸਾਡੇ ਨਾਲ ਚਲੋ बाकी ये के आपा वीडियो देखने हैं। दोस्तों ये वही दिन है जिस दिन हमारे प्यारे भाई निशू देशवाल का निधन हो गया था। इस वीडियो को डालने का मकसद किसी की भावनाओं को ठेस पहुंचाना नहीं है, लेकिन काफी भाई कमेंट कर रहे थे कि भाई आप उस दिन जिस दिन निशू भाई का निधन हुआ था हम उस दिन उनसे मिलने गए थे, हमको पता है, तो प्लीज आप वो व्लॉग डाल दीजिए। इसलिए लोगों के कॉमेंट पर मैं ये वीडियो अपलोड कर रहा हूँ, ये व्लॉग अपलोड कर रहा हूँ, तो कोई भी नेगेटिव कॉमेंट ना करे। और ये वही दिन है निशू भाई से हम पहली बार उस दिन मिले थे जिस दिन निशू भाई का निधन हो गया था। हमारी इतनी बुरी किस्मत थी, हमको खुद को नहीं पता था कि हमारे साथ ऐसा भी हो जाएगा। आप इस सौराष्ट्र ट्रैक्टर पर देख सकते हो सोनू भाई के साथ हम जा रहे थे। और भाई अभी भी आपको अगर ये लगता है कि हम ये वीडियो केवल व्यूज के लिए अपलोड कर रहे हैं, नहीं भाई ऐसा बिल्कुल भी नहीं है। अगर हमारा मकसद इस वीडियो में व्यूज लेना होता तो हम ये वीडियो उसी दिन अपलोड करते जिस दिन निशू भाई का निधन हो गया था। आपने YouTube पर देखा होगा काफ़ी इतनी बेकार वीडियो फेक वीडियो निशू भाई पर अपलोड की जा रही है जिसमें उन्होंने हद ही पार कर दी, लेकिन हमारा मकसद व्यूज लेना बिल्कुल भी नहीं है। आप YouTube पर काफ़ी वीडियो देखी, एक के बाद एक वीडियो निशू भाई पर अपलोड हो रही है जो कि फेक वीडियो भी उनमें से बहुत ज़्यादा है। हमारा मकसद ऐसा नहीं है। अब आप आगे देख सकते हो और बिना वॉइस के मैं ये वीडियो अपलोड कर रहा हूँ। अब आगे की वीडियो और वॉइस ओवर नहीं आएगी, अब आप रियल वीडियो देख लीजिए। थैंक यू।
ਮਤਲਬ ਸਟੰਟ ਸਟੰਟ ਕਰ ਰਹੇ ਹੋ ਇਹ ਸਟੰਟ ਕਰ ਰਹੇ ਹੋ ਇਸੇ ਵੀਡੀਓ ਦੇ ਵਿੱਚ ਹੀ ਇਹਨਾਂ ਵੀ ਟਰਦੇ ਪੱਲੇ ਹੋ ਰਹੀ ਨਹੀਂ ਸੋ ਕਹਿ ਰਿਹਾ ਸੀ ਆਪਣੇ ਤਿੰਨ ਚਾਰ ਗੁਣੇ ਨਾ ਘੰਟੇ ਹੋ ਜਾਣਾ ਵੇਖਾਂਗੇ ਮੈਂ ਕਿਹਾ ਘੰਟੇ ਚਾਰੇ ਸ਼ਾਇਦ ਟੱਪ ਖਰਾਬ ਹੋ ਰਿਹਾ ਟੱਪ ਬਦਲਵਾ ਹੋ ਗਿਆ ਅਸਰੇ ਨਹੀਂ ਕੋ ਵਰ ਜਾਉਂ ਕਿਸਨੇ ਸਿਰਾ ਪੂਰਾ ਕੰਮ ਹੋ ਗਿਆ ज्यादा दस गया ट्रैक्टर टायर पूरे फ्री हो चुके हैं भाई निकल जाएगा ये निकल जाएगा भाई और दसेगा
दो चंगा छोटा किया जा रहा है भाई। और नीचे देखो पूरा टच हो गया ग्राउंड पर पूरा। ਸਵਰਾਜ ਪਾਨੇ ਆ ਉਹ ਸਵਰਾਜ ਆਖਣਿਆ ਸੀ ਸਵਰਾਜ ਤੂੰ ਵੀਰੇ ਕਹਿ ਰਹੇ ਸੀ ਟਾਇਰ ਹੀ ਬੜੇ ਮਹਿੰਗੇ ਨੇ ਜਿਹੜੇ ਇਹਨੇ ਪਾਏ ਹੁੰਦੇ ਨੇ ਨਾ ਵੱਡਾ ਲੱਗਣ ਡਿਆ ਇਹਦੇ ਟਾਇਰ ਵੀ ਵੱਡੇ ਲੱਗਣ ਸੋਨੂੰ ਬਾਈ ਕੀ ਲੱਗਦਾ ਆਪ ਕੋ ਨਿਕਲ ਜਾਏਗਾ सोनू भाई बोल रहे हैं इस बार निकलेगा पक्का। खड्डे मारने के बैक लाया है राफ्टिंग की खिचते हैं पिछाणू जाते मैं नहीं जाना अगले ट्रैक्टर से तो मैं पिछला था तुम तो मैं नहीं जाना और बस गेयर चला रहे हो जान के कर रहे हैं स्टंट कर रहे हैं
ਪੈਰ ਵੀ ਉਸ ਹਿਸਾਬ ਦੇ ਨੇ ਜੰਪ ਲੈ ਲੈਂਦੇ ਨੇ ਮਤਲਬ ਸਾਡੇ ਤੇ ਤੋੜਦੇ ਆ ਸਪੈਂਡਲ ਸਪੈਂਡਲ ਸਖਤ ਪੈਰ ਹੁੰਦੇ ਨੇ ਬੜੇ ਉਹ ਵੇਖੋ ਕਿੰਨਾ ਥੱਲੇ ਚਲਾ ਜਾਂਦਾ ਨਰਮ ਟਾਇਰ ਨੇ ਨਰਮ ਟਾਇਰ ਸ਼ਾਰਟਸ ਤਰ੍ਹਾਂ ਦੇ दुनिया वायरल फिर अपना भी देने बिलीव भी अपना होंगे ना चला पाल के हाथ बेच जिथे लिखी उ आ जानी है आप डरते रहिए तो फिर जी आनी आनी है मक्का तो बैठा है बटे थले टुर जाना जमीन सारी हिलन डी थले जाने लगता थले पानी पानी नहर बनाई मिट्टी ਜਿਵੇਂ ਫੋਮ ਦੇ ਉੱਤੇ ਨੀ ਟਰੈਕਟਰ ਚੱਲ ਰਿਹਾ ਫੋਮ ਉੱਥੋਂ ਲਿਫ ਜਾਂਦਾ ਜਿੱਥੋਂ ਜਾ ਰਿਹਾ ਇਸੇ ਤਰ੍ਹਾਂ ਹੈ ਮਤਲਬ ਓਏ ਹੋਏ ਹੋਏ ਬੜੀ ਡੇਂਜਰਸ ਹੈ ਡੇਂਜਰਸ ਅੱਛਾ ਸਰਦੀਆਂ ਵਿੱਚ ਕਰ ਰਹੇ ਨੇ ਨਾ ਸਟੰਟ ਦਰਿਆ ਵਗੈਰਾ ਘਟਿਆ ਹੋਵੇ ਤੇ ਆਮ ਗਰਮੀਆਂ 'ਚ ਤੇ ਚੱਲਦਾ ਹੋਏਗਾ ਇੱਥੇ ਤੱਕ ਹਾਂ ਆਰਾਮ ਨਾਲ ਇੱਥੇ ਬੋਰ ਕਰ ਦੇਣ ਨਾ ਥੋੜ੍ਹਾ ਜਿਹਾ ਤੇ ਪਾਣੀ ਆਪਣੇ ਆਪ ਹੀ ਆਉਂਦਾ ਰਹੇ ਬੋਰ ਤੋਂ ਬਾਕੀ ਇਹ ਨਿਸ਼ੂ ਦੀ ਮਤਲਬ ਲਾਸਟ ਵੀਡੀਓ ਸੀ ਲਾਸਟ ਵੀਡੀਓ ਇਵੇਂ ਸੀ ਕਿ ਅਸੀਂ ਸੋਚ ਰਹੇ ਸਾਂ ਕਿ ਸ਼ਾਇਦ ਵੀਡੀਓ ਦੇ ਵਿੱਚ ਹੀ ਉਹ ਇੰਸੀਡੈਂਟ ਉਹਨਾਂ ਨਾਲ ਕੋਈ ਹੋਇਆ ਹੋਵੇਗਾ ਅਤੇ ਉਹਨਾਂ ਦੀ ਡੈਥ ਹੋਈ ਹੈ ਲੇਕਿਨ ਨਹੀਂ ਉਹਨਾਂ ਦੀ ਆਖਰੀ ਵੀਡੀਓ ਉਸ ਤੋਂ ਬਾਅਦ ਉਹਨਾਂ ਨੂੰ ਸ਼ਾਇਦ ਵੀਡੀਓ ਬਣਾਉਣ ਦਾ ਮੌਕਾ ਨਹੀਂ ਮਿਲਿਆ ਹੋਵੇਗਾ ਕੋਈ ਇਸ ਤਰ੍ਹਾਂ ਕਰਕੇ ਜਿਹੜਾ ਉਹਨਾਂ ਦਾ ਉਹ ਵਲੌਗ ਜਿਹੜਾ ਉਹ ਆਪਾਂ ਵੇਖਿਆ ਅਸੀਂ ਮਤਲਬ ਇਹ ਵਲੌਗ ਤੋਂ ਹੀ ਸਿੱਖ ਸਕਦੇ ਹਾਂ ਕਿ ਮਤਲਬ ਜ਼ਿੰਦਗੀ ਜਿਹੜੀ ਕੀਮਤੀ ਹੈ ਅਤੇ ਉਹਦੀ ਹਿਫਾਜ਼ਤ ਕਰੋ ਕੋਸ਼ਿਸ਼ ਕਰੋ ਕਿ ਉਹ ਚੀਜ਼ ਨਾ ਕਰੋ ਜਿਹਦੇ ਵਿੱਚ ਤੁਹਾਨੂੰ ਆਪਣੀ ਜ਼ਿੰਦਗੀ ਦਾ ਰਿਸਕ ਹੋਵੇ ਬਿਲਕੁਲ ਚਲੋ ਬਾਕੀ ਆਪਾਂ ਜਿਹੜਾ ਜੀ ਨੈਕਸਟ ਵੀਡੀਓ ਜਿਹੜਾ ਉਹ ਵੇਖਦੇ ਹਾਂ ਅਤੇ ਮਿਲਦੇ ਹਾਂ ਤੁਹਾਨੂੰ ਅਗਲੇ ਵੀਡੀਓ ਵਿੱਚ ਰੱਖੋ ਆਪਣਾ ਖਿਆਲ